मुहूर्त है जग आयो, लोक सुनियो पर लोक सुनियो, बिद लोक सुनियो सब दर्शन पायो, संगत पार उतारन को गुरु नानक साहिब पंथ चलायो। वाहे गुरु गुर नानक साहिब, तार के मूरत है जग आयो, समरथ गुरु सिर हाथ धरयो, गुर कीनी कृपा हर नाम दियो, जिस देख चरन अगन हरयो, निस बासुर एक समान ध्यान, सो नाम सुने सुत पान डरयो, पान दास सो आस जगतर गुरु की, पारस भेट परस करयो, राम दास गुरु हर सत कियो, समरथ गुरु सिर हाथ धरयो, गुरु बचन पालयो नहीं, सिंह मन को नहीं मार, गुर बचन सिंह की बेनती, लाज तोहे निरंकार, कहां बुद्ध प्रभ तुच्छ हमारी, बरन सके महमा जो तिहारी, हम ना सकत कर सिफत तुम्हारी, आप ले हो तुम कथा सुधारी। जो प्राणी ममता तजै लोभ मोह अहंकार, कहो नानक आपन तरै आवरण लेते उदार। वाहिगुरु जी का खालसा, वाहिगुरु जी की फतेह। तन तन जागदी जोत, चवर तखत छतर सिंघासन दे मालिक, गरीब निवाज पतित पावन, तन साहिब श्री गुरु ग्रंथ साहिब जी महाराज, हजूर दे दरबार विच आप सरबत संगतां सज बैठे हो, अपने अमुलक सुवास सतगुरां दी गोद विच सफल कर रहे हो। कलयुग बाबे तारिया सतनाम पढ़ मंत्र सुनाया, ऐसे धन धन जागदी जोत, साहिब श्री गुरु नानक देव साहिब जी महाराज, कल तारण गुरु नानक आया, महाराजियां ने कल युग नर तारण, लख एह कारण तन को धारण कीन प्रभु, कलयुग दा भयानक समा जान के ए कारण जान के, हजूर ने साध संगत जी निर्गुण तो सरगुण स्वरूप बना के कलयुग विच अवतार धारण कीता है, ऐसा नाम दा छटा धन श्री गुरु नानक देव साहिब जी महाराज जिया ने दिता है। धन श्री गुरु अर्जुन देव साहिब जी महाराज जी फरमाउंदे हन, गुरसिखो नाम दा की महात्म है, गुण समूह फल सगल मनोरथ पूर्ण होई आस हमारी, जिन्ने भी गुण हन जिन्ने भी समूह फल हन बंदे दियां जिन्नियां भी आसा हन, हजूर कहिंदे हन नाम जपण दे नाल सब पूरियां हो जांदियां हन, औखद मंत्र तंत्र पर दुख हर
सर्ब रोग खंडन गुणकारी। ऐसा वाहिगुरु नाम सतगुर जिया ने सानू बख्शिया है। बंदा बीमार होवे औषधी दवाई लैंदा है, फिर साध संगत जी मंत्र आदिक कई पढ़ाते हैं, फिर तंत्र कोई तवीत आदिक बनाते हैं कि साड़ी रखिया होवे। हजूर कहिंदे हन जे बाहरी कोई औषधि खाइए, डॉक्टर कहिंदे हन जे दवाई खावेगा नाल इहदे आवी रोग होने की संभावना पैदा हो सकती है, पर कैसा वाहिगुरु मंत्र है, औक्षियां दी औषधि है, तंत्रां दा तंत्र है। नमो जंत्र जंत्रं, नमो मंत्र मंत्रं, ऐसा मंत्र है सर्ब रोग खंडन गुणकारी। महाराज जी कहिंदे हन बड़ा गुणकारी मंत्र है, सारे रोगां नूं खंड दिंदा है। एक तां बाहरी रोग हन, फिर अंदर दे रोग सतगुर जी दसदे हन। सतगुर जी तो बिना भला होर कौन दस सकदा है कि अंदर दे रोग की हन। सतगुर जी तां बिना स्कैनरां तो स्कैन करके दस दिंदे हन, काम क्रोध मद मत सर त्रिशना। महाराज जी कहिंदे हन जो काम दा रोग है, जिहड़ा जप तप सील बदारण है, कीता होया युगां युगां दा जप तप नाश कर दिंदा है। फिर क्रोध, महाराज जी कहिंदे हन बंदे नूं जो तृष्णा है, महाराज जी कहिंदे हन बिनस जाहे हर नाम उचारी। हरि दा नाम उचारण करन नाल सब रुख रोग दूर हो जांदे हन। इशनान दान तापन सुच किरिया, जिन्ने भी सरोवरां दा कीता होया इशनान फिर दान करे, सब कुछ ही दान कर देवे, फिर तप करे पुठा लटक लटक के। महाराज जी कहिंदे हन जिन्नी मर्जी सोच किरिया रख ले अपनी, महाराज जी कहिंदे हन इस दान दान तापन सोच किरिया चरण कमल हिरदै प्रभ धारी। जे हजूर दा नाम हृदय विच वस जावे इन्हां तो कई ज्यादा लाभदायक है। चित चरण कमल का आसरा, चित चरण कमल संग जोड़िए। हजूर दे नाल आओ साध संगत जी, जिहड़े मन नूं चित चरण कमल दा आसरा है, उस हजूर दे शब्द दे नाल अपना चित जोड़िए। अगे हजूर फरमाउंदे हन साजन मीत सखा हर बंधप, जी धान प्रभ प्राण अधारी। धन श्री गुरु अर्जन देव साहिब जी महाराज जी फरमाउंदे हन साडा सज्जन कौन है, गुरसिखो नाम है। फिर मीत साडा मित्र, क्योंकि मित्र सहायता करदे हन, साडा इस संसार दे विच नाम मित्र सहायता करदा है। सखा फिर कहिंदे हन रिश्तेदार औखे समें विच काम आउंदे हन, महाराज जी कहिंदे हन नाम परलोक विच काम आवेगा। हर बंधप जी धान प्रभ प्राण अधारी, गुरसिखो नाम तां साडे प्राणा दा भी आधार है। साडा साह नाल प्राण नहीं चलदे, साडे नाम दे नाल प्राण चलदे हन। महाराज जी फरमाउंदे हन ओट गही स्वामी समर्थ है, नानक दास सदा बलिहारी। ऐसे धन श्री गुरु ग्रंथ साहिब जी महाराज समर्थ सतगुर जिया दी ओट तक लई है, ओट गही पकड़ लिया है हजूर दा पला, स्वामी समर्थ है नानक दास। असी धन श्री गुरु नानक देव साहिब जी महाराज जिया दे दास, भला की दे सकदे सी वापस, हजूर सदा बलिहारी। वारने बलहारने ही जा सकते हाँ, समरथ गुरु सिर हथ धरियो, गुरकीनी कृपा हर नाम दियो। जदों हजूर कृपा करते हैं, जदों निहाल होंदे हन धन श्री गुरु नानक देव साहिब जी महाराज, हजूर कहिंदे हन गुरसिखा तेनों करतार ना विसरे। ऐसा सतगुर जी नाम दा दान झोली विच पाउंदे हन। आओ साध संगत जी चित चरण कमल का आसरा, चित चरण कमल संग जोड़िए। मन लोचै बुरियाइयां, गुर शब्दी एहो मन होड़िए। बाहें जिन्ना दी पकड़िए, सिर दीजै बाहें ना छोड़िए। गुर तेग बहादुर बोलिया तर पईए, धर्म ना छोड़िए। ऐसे सतगुरां दा धरिए ध्यान,
हजूर साध संगत जी दिल्ली दे कारागृह विखे ये जो भोग दे सलोक हन महाराज जिया ने जिस तरह आप जिया ने श्रवण किते हन इक्की सलोकां तिकर अगे हजूर जिस तरह किरपा करके फरमाउंदे हन दोनों हाथ जोड़ के सचे सतगुरां नूं अपने हृदय विच याद करदे होए देही दे कल्याण वास्ते आखो जी सतनाम श्री वाहे गुरु साहिब जी। जो प्राणी ममता तजै लोभ मोह अहंकार। जिस तरह साध संगत जी कल आप जिया ने हजूर दा उपदेश श्रवण कीता सी जिह पा गुण गोबिंद भजो हे मेरी रसना अकाल पुरख वाहिगुरु दा भजन करया कर करन सुनहो हर नाम। महाराज जिया ने फिर कन्ना नूं उपदेश दिता सी हे कन्नो अकाल पुरख वाहिगुरु दा नाम सुनिया करो। हजूर की हुंदा है कन्ना नाल सुन नाल ते जीबा नाल जपन नाल। हजूर कहिंदे हन कहो नानक सुन रे मना पर है ना जम कै धाम तेनू फिर जमा दे धाम वाल नहीं जाना पवेगा। जिस तरह फिर समरथ गुरु सिर हाथ धरियो गुर कीनी कृपा हर नाम दियो हजूर तेरे हृदय विच नाम वसा देणगे निस बस रेक समान ध्यान सो नाम सुनै सुत भान डरियो। फिर देखी वाहिगुरु नाम सुन नाल सुत भान सूरज दा पुत्र धर्म राज भी थड़ थड़ कंबदा है। अगे हजूर जिस तरह फरमाउंदे हन इसे तरह ही फिर तो जो प्राणी ममता तजै। हजूर फरमाउंदे हन जेड़ा प्राणी ए प्राणी इस नूं तां किया जांदा है क्योंकि इस दे विच प्राण वगदे हन। दस तरह दियां हवावां साध संगत जी शरीर विच मनियां जांदियां हन। जिस तरह एक तां आपां प्राण हन जो अपने फिर जिन्हां नाल पलकां खुलदियां हन उह अलग हवा है डकार आउंदा है उह अलग हवा है। फिर नाभी दे थले जिहड़ी गंठ खुलदी है जदों उह खुल जांदी है उह हवा निकल जांदी है। फिर बंदा इस शरीर तों भाव जिस तरह कहिंदे हन उह मौत हो गई है। हजूर कहिंदे हन जो प्राणी ममता तजे जिस व्यक्ति ने माया दी ममता त्याग दिती है लोभ मोह अहंकार। फिर लोभ त्याग दिता है यथा लाभ तथा संतुष्ट जिन्ना लाभ होया है उन्हें विच ही हजूर दा शुकराना मनाया है। फिर साध संगत जी लोभ फिर मोह त्याग दिता है गुरसिखा ने। धन श्री गुरु रामदास साहब जी महाराज जिया दे ऐसे गुरसिख होए हन। पट साहबान फरमाउंदे हन मोह मल बेवस कियो कुश्ती दे प्रकरण नाल दसदे हन। जिस समय हजूर दे गुरसिखां दे अगे मोह आया है रणक क्षेत्र दे विच उन्हां ने मसल के जिस तरह साध संगत जी तगड़े पहलवान नूं नूड़ के सुट दईदा हिलण नहीं दईदा कहिंदे हन इहनूं बेवस कर दिता है। मोह मल बेवस कियो काम गह केस पछाड़ियो जदों मोह आया गुरसिखां ने मसल के बेवस ही कर दिता। जदों काम आया हजूर कहिंदे हन गहे केस पछाड़ियो सिर तों पकड़ के पटक के चित कर दिता गुरसिखां ने। महाराज जी फरमाउंदे हन लोभ मोह अहंकार। फिर जेड़ा अहंकार है सब मैं जोत जोत है सोए तिसकै चानन सब मैं चानन होए ऐसा गुरसिखां ने जान लिया है मना हजूर सब विच वरतरे हन। हजूर दी जोत तों बिना पता नहीं हिल सकदा फिर माण कादा करना है उन्हां ने माण भी त्याग दिता है। कहो नानक आपन तरै। महाराज जी जिन्हां ने एडा होमे वर्गा दीर्घ रोग ही छड दिता है लोभ ते मोह त्याग दिता है हजूर की फल मिलिया होवेगा उन्हां नूं क्योंकि इन्हां नूं त्यागना बड़ा दुस्तर मन्या जांदा है। हजूर कहिंदे हन ओह गुरसिख इस संसार तों तर गए हन और
ਪੂਰਨ ਲੈ ਤੇ ਉਧਾਰ। ਤੇ ਐਸੇ ਸਾਧੂ ਮਹਾਤਮਾ ਦੀ ਜੋ ਸੰਗਤ ਕਰਦਾ ਹੈ ਗੁਰਸਿੱਖੋ, ਉਹ ਵੀ ਤਰ ਜਾਂਦਾ ਹੈ ਇਸੇ ਤਰ੍ਹਾਂ ਹੀ ਆਰੰਭ ਤੋਂ। ਜੋ ਪ੍ਰਾਨੀ ਮਮਤਾ ਤਜੈ, ਜਿਸ ਤਰ੍ਹਾਂ ਹਜੂਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਦੇ ਹਨ, ਜਿਸ ਪ੍ਰਾਣੀ ਨੇ ਮਾਇਆ ਦੀ ਮਮਤਾ ਤਜ ਦਿੱਤੀ ਹੈ, ਇਸ ਜੀਵ ਨੂੰ ਸਾਧ ਸੰਗਤ ਜੀ ਜੋ ਮਾਇਆ ਦੀ ਮਿਹਰ ਕਰਦਾ ਹੈ। ਹਜੂਰ ਬੜਾ ਸੁੰਦਰ ਪ੍ਰਮਾਣ ਦਿੰਦੇ ਹਨ, ਇਹ ਜੀਵ ਬਾਂਦਰ ਦੀ ਨਿਆਈ ਹੈ, ਇਸ ਨੂੰ ਸਾਧ ਸੰਗਤ ਜੀ ਉਦਾਂ ਨਹੀਂ ਪਕੜਿਆ ਜਾ ਸਕਦਾ। ਜਦੋਂ ਮਾਇਆ ਆਪਣਾ ਸਪਰਸ਼ ਦਿੰਦੀ ਹੈ, ਹਜੂਰ ਫਰਮਾਉਂਦੇ ਹਨ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ। ਹਜੂਰ ਕਹਿੰਦੇ ਹਨ, ਜਿਸ ਸਮੇਂ ਉਹ ਸ਼ਿਕਾਰੀ ਨੇ ਬਾਂਦਰ ਪਕੜਨਾ ਸੀ, ਇੱਕ ਘੜੇ ਦੇ ਵਿੱਚ ਇਸ ਨੇ ਛੋਲੇ ਪਾਏ ਹਨ, ਉੱਪਰ ਘੜੇ ਦਾ ਮੂੰਹ ਏਡਾ ਕੁ ਹੈ, ਖੁੱਲ੍ਹਾ ਹੱਥ ਤਾਂ ਵਿੱਚ ਜਾ ਸਕਦਾ ਹੈ, ਪਰ ਜਦੋਂ ਮੁੱਠੀ ਬੰਦ ਹੋ ਗਈ ਫਿਰ ਇਹ ਹੱਥ ਬਾਹਰ ਨਹੀਂ ਨਿਕਲ ਸਕਦਾ। ਬਾਂਦਰ ਨੂੰ ਉਦਾਂ ਬੜੇ ਯਤਨ ਕੀਤੇ ਨਹੀਂ ਪਕੜਿਆ ਗਿਆ। ਇੱਕ ਮਾਇਆ ਦਾ ਪਸਾਰਾ, ਇਹ ਮਾਇਆ ਦੀ ਮਮਤਾ, ਘੜੇ ਦੀ ਨਿਆਈ। ਜਿਸ ਸਮੇਂ ਬਾਂਦਰ ਨੇ ਹੱਥ ਪਾਇਆ ਹੈ ਘੜੇ ਦੇ ਵਿੱਚ, ਲੀਨੀ ਹੱਥ ਪਸਾਰ, ਹੱਥ ਪਸਾਰ ਕੇ ਕਹਿੰਦਾ ਹੈ, ਮੈਂ ਜਿੰਨੇ ਪਦਾਰਥ ਵੱਧ ਇਕੱਠੇ ਕਰਾਂਗਾ ਮੈਨੂੰ ਉਨਾ ਹੀ ਖਾਣ ਨੂੰ ਵੱਧ ਮਿਲੇਗਾ, ਉਨੇ ਹੀ ਹੰਡਾਉਣ ਨੂੰ ਸੁੱਖ ਮਿਲਣਗੇ। ਹਜੂਰ ਕਹਿੰਦੇ ਹਨ, ਛੂਟਣ ਕੋ ਸਹਿਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਮਨ ਦੇ ਵਿੱਚ ਫਿਰ ਜਦੋਂ ਦੇਖਿਆ ਦੂਰੋਂ ਸ਼ਿਕਾਰੀ ਆ ਰਹੇ ਹਨ, ਮਨ ਦੇ ਵਿੱਚ ਸੰਸਾ ਪੈ ਗਿਆ, ਹੁਣ ਕਿੱਦਾਂ ਜਾਵਾਂਗਾ। ਮੁੱਠੀ ਵੀ ਨਹੀਂ ਛੱਡਣਾ ਚਾਹੁੰਦਾ ਤੇ ਭੱਜਣਾ ਵੀ ਚਾਹੁੰਦਾ ਹੈ। ਹਜੂਰ ਕਹਿੰਦੇ ਹਨ, ਇਹ ਦੋਵੇਂ ਗੱਲਾਂ ਨਹੀਂ ਹੋ ਸਕਦੀਆਂ, ਜਾਂ ਤਾਂ ਮੁੱਠੀ ਛੱਡ ਦੇ ਭੱਜ ਕੇ ਆਜ਼ਾਦ ਹੋ ਜਾਵੇ, ਜੇ ਮੁੱਠੀ ਨਹੀਂ ਛੱਡੇਗਾ ਫਿਰ ਇਹ ਮਾਇਆ ਦੀ ਮਮਤਾ ਇਸ ਨੂੰ ਮੋਹ ਲੈਂਦੀ ਹੈ। ਫਿਰ ਸਾਧ ਸੰਗਤ ਜੀ ਜਦੋਂ ਕਲੰਦਰ ਹੁੰਦਾ ਹੈ, ਬਾਂਦਰ ਨੂੰ ਪਕੜ ਲੈਂਦਾ ਹੈ, ਨਾਚਿਓ ਘਰ ਘਰ ਬਾਰ, ਬਾਂਦਰ ਦੇ ਨੱਕ ਚੋਂ ਨਕੇਲ ਪਾ ਕੇ ਘਰਾਂ ਘਰਾਂ ਦੇ ਅੱਗੇ ਜਾ ਕੇ ਨਚਾਉਂਦੇ ਹਨ। ਇਸੇ ਤਰ੍ਹਾਂ ਹਜੂਰ ਕਹਿੰਦੇ ਹਨ, ਮਾਇਆ ਤੋਂ ਤੂੰ ਡਰਦਾ ਹੈ? ਕਹਿੰਦਾ ਹੈ, ਜੇ ਮੈਂ ਮਾਇਆ ਛੱਡਤੀ ਮੇਰਾ ਗੁਜ਼ਾਰਾ ਕਿਵੇਂ ਹੋਵੇਗਾ? ਹਜੂਰ ਕਹਿੰਦੇ ਹਨ, ਫਿਰ ਇੱਦਾਂ ਦੀ ਹਾਲਤ ਹੋਵੇਗੀ, ਘਰ ਘਰ ਬਾਰ, 84 ਲੱਖ ਜੂਨਾਂ ਦੇ ਇਕੱਲੇ ਇਕੱਲੇ ਘਰ ਦੇ ਬੂਹੇ ਅੱਗੇ ਖੜ ਕੇ ਤੈਨੂੰ ਨਚਾਉਣਗੇ। ਹਜੂਰ ਕਹਿੰਦੇ ਹਨ, ਇਹ ਮਾਇਆ ਦੀ ਮਮਤਾ ਬਸ ਇਸੇ ਤਰ੍ਹਾਂ ਦੀ ਹੈ, ਇਸ ਨੂੰ ਗੁਰਸਿੱਖਾ ਤਿਆਗ ਦੇਣਾ ਕਰ। ਲੋਭ ਮੋਹ ਅਹੰਕਾਰ। ਮਹਾਰਾਜ ਜੀ, ਲੋਭ ਬਾਰੇ ਆਪ ਜੀ ਕਹਿ ਰਹੇ ਹੋ, ਹਜੂਰ ਲੋਭ ਕੀ ਹੁੰਦਾ ਹੈ? ਹਜੂਰ ਨੇ ਇਸ ਨੂੰ ਕੁੱਤੇ ਦੀ ਨਿਆਈ ਦੱਸਿਆ ਹੈ, ਜੋ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਕੁੱਤਾ ਆਮ ਨਹੀਂ, ਹਜੂਰ ਕਹਿੰਦੇ ਹਨ, ਹਲਕਿਆ ਹੋਇਆ ਕੂਕਰ ਹੁੰਦਾ ਹੈ, ਕਿਉਂਕਿ ਜਿਸ ਤਰ੍ਹਾਂ ਹਲਕਿਆ ਹੋਇਆ ਕੂਕਰ ਬਹਿ ਨਹੀਂ ਸਕਦਾ, ਇਹ ਲੋਭੀ ਬੰਦਾ ਵੀ ਦਸਾਂ ਹੀ ਦਿਸ਼ਾ ਵਿੱਚ ਧੌਂਦਾ ਹੈ, ਇੱਥੋਂ ਵੀ ਮੈਨੂੰ ਕੁਝ ਮਾਇਆ ਪ੍ਰਾਪਤ ਹੋ ਜਾਵੇ ਸਭ। ਫਿਰ ਸਾਧ ਸੰਗਤ ਜੀ, ਹਲਕੇ ਹੋਏ ਕੁੱਤੇ ਦੇ ਮੁੱਖ ਵਿੱਚੋਂ ਉਹਦੇ ਮੂੰਹ ਚੋਂ ਝੱਗ ਵਗਦੀ ਹੈ। ਇਹ ਬੰਦੇ ਦੇ ਮੂੰਹ ਚੋਂ ਕੀ ਝੱਗ ਵਗਦੀ ਹੈ? ਅਕਾਰਨ ਹੀ ਉਸਤਤ ਕਰੀ ਜਾਵੇਗਾ ਜਿਹਦੇ ਤੋਂ ਪੈਸੇ ਲੈਣੇ ਹਨ, ਇਸੇ ਤਰ੍ਹਾਂ ਇਹਦੇ ਮੂੰਹ ਚੋਂ ਸਦਾ ਹੀ ਝੱਗ ਵਗਦੀ ਹੈ। ਫਿਰ ਹਲਕਿਆ ਹੋਇਆ ਕੁੱਤਾ, ਸਾਧ ਸੰਗਤ ਜੀ, ਉਹਦੀ ਪੂਛ ਸਿੱਧੀ ਹੋ ਜਾਂਦੀ ਹੈ। ਇਸੇ ਤਰ੍ਹਾਂ ਬੰਦੇ ਦੀ ਕਿੱਦਾਂ ਪੂਛ ਸਿੱਧੀ ਹੁੰਦੀ ਹੈ? ਹੱਥ ਟੱਡੇ ਹੀ ਰਹਿੰਦੇ ਨੇ, ਕਦੇ ਰਾਜੀ ਨਹੀਂ ਆਉਂਦਾ। ਹਜੂਰ ਅੱਗੇ ਫਰਮਾਉਂਦੇ ਹਨ, ਹਲਕਿਆ ਹੋਇਆ ਕੁੱਤਾ, ਫਿਰ ਸਾਧ ਸੰਗਤ ਜੀ, ਜਿੱਦਾਂ ਪਾਗਲ ਹੋ ਜਾਂਦਾ ਹੈ ਬੰਦਾ ਬੌਰਿਆਂ ਦੀ ਨਿਆਈ ਸੰਸਾਰ ਦੇ ਵਿੱਚ ਸਭ ਐਸੇ ਕੰਮ ਕਰਦਾ ਹੈ ਜੋ ਨਾ ਕਰਨ ਯੋਗ ਹੋਣ। ਫਿਰ ਹਲਕਿਆ ਹੋਇਆ ਕੁੱਤਾ ਪਾਣੀ ਤੋਂ ਬੜਾ ਡਰਦਾ ਹੈ। ਇਸੇ ਤਰ੍ਹਾਂ ਜਿਹੜੇ ਸਾਧ ਸੰਗਤ ਜੀ ਲੋਭੀ ਜੀਵ ਹੁੰਦੇ ਹਨ, ਸਤ ਸੰਗਤ ਤੋਂ ਡਰਦੇ ਹਨ, ਕਿਉਂਕਿ ਸਤ ਸੰਗਤ ਦੱਸਦੀ ਹੈ ਬੰਦਿਆ ਮਾਇਆ ਨਹੀਂ ਨਾਲ ਜਾਣੀ, ਸੁਣਨਾ ਹੀ ਨਹੀਂ ਚਾਹੁੰਦੇ ਉਹਨਾਂ ਦੇ ਕੰਨ, ਜਿੱਦਾਂ ਹਲਕਾ ਹੋਇਆ ਕੁੱਤਾ। ਹਜੂਰ ਕਹਿੰਦੇ ਹਨ, ਸਤ ਸੰਗਤ ਤੋਂ ਡਰ ਭਾਵ ਪਾਣੀ ਤੋਂ ਡਰਦਾ ਹੈ, ਇਸੇ ਤਰ੍ਹਾਂ ਲੋਭੀ ਜੀਵ, ਮਹਾਰਾਜ ਜੀ ਕਹਿੰਦੇ ਹਨ, ਸਤ ਸੰਗਤ ਤੋਂ ਡਰਦਾ ਹੈ। ਸਤ ਸੰਗਤ ਵਿੱਚ ਜਾ ਕੇ ਜੇ ਕਿਤੇ ਆ ਵੀ ਜਾਵੇ ਗਲਤੀ ਦੇ ਨਾਲ, ਫਿਰ ਵੀ ਏਦਾਂ ਹੀ ਟਿਚਰਾਂ ਕਰ ਛੱਡੀਆਂ, ਇਹ ਤਾਂ ਵਿਹਲਿਆਂ ਦਾ ਕੰਮ ਹੈ,
ਇਹ ਤਾਂ ਜਿਹੜੇ ਬਹਿੰਦੇ ਨੇ ਗੁਰੂ ਘਰ ਜਾ ਕੇ ਉਹ ਤਾਂ ਵਿਹਲੇ ਨੇ। ਹਜ਼ੂਰ ਕਹਿੰਦੇ ਹਨ ਲੋਭੀ ਜੀਵ ਦੀ ਹਾਲਤ ਹੈ, ਲੋਭੀ ਜੰਤ ਨਾ ਜਾਣੀ ਪੱਖ ਅਪੱਖ ਸਭ ਖਾਏ। ਮਨ ਵਿੱਚ ਨਿਰਣਾ ਹੀ ਨਹੀਂ ਉਹ ਕਰ ਪਾਉਂਦਾ ਕੀ ਚੀਜ਼ ਸਾਰ ਸ੍ਰੇਸ਼ਟ ਰੱਖਣੀ ਯੋਗ ਹੈ, ਕੀ ਤਿਆਗਣ ਯੋਗ ਹੈ। ਇਹ ਤਾਂ ਸਤਿਗੁਰ ਜੀ ਦੱਸਦੇ ਹਨ ਨਾ ਸਾਧੋ ਮਨ ਕਾ ਮਾਣ ਤਿਆਗੋ, ਹੋਰ ਕੀ ਤਿਆਗੀਏ ਹਜ਼ੂਰ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨਸ ਭਾਗੋ। ਇਹ ਤਾਂ ਸਤ ਸੰਗਤ ਵਿੱਚੋਂ ਸੋਝੀ ਮਿਲਦੀ ਹੈ, ਪਰ ਜਦੋਂ ਸਤ ਸੰਗਤ ਹੀ ਨਾ ਕੀਤੀ ਇਹ ਲੋਭੀ ਜੰਤ ਪੱਖ ਅਪੱਖ ਸਭ ਕੁਝ ਸੰਸਾਰ ਨੂੰ ਸੱਤ ਜਾਣ ਕੇ ਖਾਂਦਾ ਹੈ। ਫਿਰ ਲੋਭ ਦੀ ਹਾਲਤ ਹੈ ਨੱਚ ਮਿੱਤਰੰ ਨੱਚ ਇਸ਼ਟੰ ਨੱਚ ਬਾਧ ਵਹਿ। ਨਾ ਹੀ ਸਾਧ ਸੰਗਤ ਜੀ ਉਹ ਮਿੱਤਰਾਂ ਦਾ ਹੋ ਪਾਉਂਦਾ ਹੈ, ਨਾ ਹੀ ਆਪਣੇ ਇਸ਼ਟ ਦਾ ਤੇ ਨਾ ਹੀ ਸੰਬੰਧੀਆਂ ਦਾ, ਕਿਉਂਕਿ ਗੁਰੂ ਘਰ ਦੀ ਗੋਲਕ ਵਿੱਚ ਹੱਥ ਪਾਉਣ ਲੱਗਿਆਂ ਵੀ ਲੋਭੀ ਜੀਵ ਨੂੰ ਕੋਈ ਸ਼ਰਮ ਥੋੜ੍ਹੀ ਨਾ ਆਉਂਦੀ ਹੈ। ਫਿਰ ਰਿਸ਼ਤੇਦਾਰਾਂ ਨੂੰ ਜਦੋਂ ਠੱਗਦਾ ਹੈ ਆਪਦਿਆਂ ਨੂੰ ਹੀ ਕਈ ਫਸਾ ਦਿੰਦੇ ਹਨ, ਭਾਵ ਵਿੱਚੋਂ ਕਮਿਸ਼ਨ ਖਾ ਕੇ। ਹਜ਼ੂਰ ਕਹਿੰਦੇ ਹਨ ਇਹ ਲੋਭੀ ਜੀਵ ਦੀ ਐਸੀ ਹਾਲਤ ਹੈ, ਨੱਚ ਮਾਤ ਪਿਤਾ ਤਬ ਲੱਜਿਆ। ਮਹਾਰਾਜ ਜੀ ਕਹਿੰਦੇ ਹਨ ਉਹ ਤਾਂ ਮਾਤਾ ਪਿਤਾ ਦੇ ਵੀ ਸਖੇ ਨਹੀਂ ਹੁੰਦੇ, ਕਨੇਡਾ ਵਿੱਚ ਤਾਂ ਬਾਲੇ ਵੇਖੇ ਜਾਂਦੇ ਹਨ। ਮਾਤਾ ਪਿਤਾ ਬਾਹਰ ਧੱਕੇ ਨਾਲ ਹੀ ਭੇਜ ਦਿੰਦੇ ਹਨ ਕਿ ਬੇਰੀਏ ਤੋੜੋ ਤੁਸੀਂ ਧੁੱਪੇ ਖੜ ਕੇ, ਘਰੇ ਵਿਹਲੇ ਤੁਹਾਨੂੰ ਪ੍ਰਸ਼ਾਦਾ ਨਹੀਂ ਦੇਣਾ। ਇੱਥੋਂ ਤਿਕਰ ਸਾਧ ਸੰਗਤ ਜੀ ਸ਼ਰਵਣ ਕਰਨ ਨੂੰ ਮਿਲਿਆ ਹੈ। ਬਾਪੂ ਜੀ ਕਹਿੰਦੇ ਛੇਤੀ ਛੁੱਟੀ ਹੋ ਗਈ ਅੱਜ 3 ਘੰਟੇ ਪਹਿਲਾਂ। ਕਹਿੰਦੇ ਹਨ ਮੈਂ 3 ਵਜੇ ਹੀ ਘਰੇ ਜਾਵਾਂਗਾ। ਪੁੱਛਿਆ ਕਿਸੇ ਨੇ ਕਿਉਂ 3 ਵਜੇ ਕਿਉਂ ਜਾਣਾ ਚਾਹੁੰਦੇ ਹੋ? ਕਹਿੰਦੇ ਜੇ ਪਹਿਲਾਂ ਚਲੇ ਗਿਆ ਘਰਦਿਆਂ ਨੇ ਪੁੱਤਰਾਂ ਨੇ ਮੰਨਣਾ ਹੀ ਨਹੀਂ, ਉਹਨਾਂ ਆਖਣਾ ਵਿਹਲਾ ਬਹਿ ਕੇ ਆ ਗਿਆ ਹੈ। ਇਹ ਮਹਾਰਾਜ ਜੀ ਕਹਿੰਦੇ ਹਨ ਜੋ ਲੋਭੀ ਜੀਵ ਹੈ ਮਾਤਾ ਪਿਤਾ ਦਾ ਵੀ ਨਹੀਂ ਸਖਾ ਹੋ ਸਕਦਾ, ਲੱਜਿਆ ਸ਼ਰਮ ਵੀ ਛੱਡ ਦਿੱਤੀ ਹੈ, ਇੰਨੇ ਬੇਸ਼ਰਮ ਦੇਖੇ ਜਾਂਦੇ ਹਨ, ਮਾਤਾ ਪਿਤਾ ਦੇ ਨਾਲ ਰਹਿਣਾ ਵੀ ਪਸੰਦ ਨਹੀਂ ਕਰਦੇ। ਇੱਥੇ ਸੜਕਾਂ 'ਤੇ ਮਾਤਾ ਪਿਤਾ ਦੇਖੇ ਜਾਂਦੇ ਹਨ, ਇਹ ਹਲਕੇ ਹੋਏ ਕੁੱਤੇ ਜਿਹੜੇ ਸੰਗਤ ਵਿੱਚ ਨਹੀਂ ਆਉਂਦੇ। ਮਹਾਰਾਜ ਜੀ ਕਹਿੰਦੇ ਹਨ ਕਿਉਂਕਿ ਸੰਗਤ ਦਾ ਪਾਣੀ ਉਹਨਾਂ ਨੂੰ ਡਰ ਲੱਗਦਾ ਹੈ ਐਸੇ ਬਚਨ ਸੁਣ ਕੇ। ਬਚਨ ਤਾਂ ਕੌੜੇ ਹਨ ਪਰ ਜੇ ਹਿਰਦੇ ਵਿੱਚ ਧਾਰੇ ਜਾਣ ਤਾਂ ਕਲਿਆਣ ਹੋ ਸਕਦੀ ਹੈ। ਹਜ਼ੂਰ ਕਹਿੰਦੇ ਹਨ ਇਹ ਲੋਭੀ ਜੀਵ ਦੀ ਹਾਲਤ ਹੈ, ਨਾ ਹੀ ਮਿੱਤਰਾਂ ਦਾ ਸਖਾ ਹੈ। ਮਿੱਤਰਾਂ ਦਾ ਤਾਂ ਕਿੱਥੇ ਸਖਾ ਹੋਣਾ ਸੀ, ਮਾਤਾ ਪਿਤਾ ਦਾ ਸਖਾ ਨਹੀਂ, ਫਿਰ ਗੁਰੂ ਦਾ ਵੀ ਸਖਾ ਨਹੀਂ, ਐਸਾ ਲੋਭੀ ਜੀਵ। ਹਜ਼ੂਰ ਕਹਿੰਦੇ ਹਨ ਅੱਗੇ ਹਾਂਜੀ ਲੋਭ ਅੱਗੇ ਹਾਂਜੀ ਲੋਭ ਮੋਹ ਅਹੰਕਾਰ। ਫਿਰ ਮਹਾਰਾਜ ਜੀ ਮੋਹ ਕੀ ਚੀਜ਼ ਹੈ, ਇੰਨਾ ਮਾੜਾ ਲੋਭ ਹੈ, ਬੰਦੇ ਦੇ ਅੱਖਾਂ ਤੇ ਪੜਦਾ ਹੀ ਪਾ ਦਿੰਦਾ ਹੈ ਜਿਹੜੇ ਮਾਤਾ ਪਿਤਾ ਨੇ ਜਨਮ ਦਿੱਤਾ ਹੈ। ਫਿਰ ਹਜ਼ੂਰ ਕਹਿੰਦੇ ਹਨ ਮੋਹ ਹੇ ਅਜਿਤ ਸੂਰ ਸੰਗਰਾਮ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਮੋਹ ਨੂੰ ਸਿੱਧਾ ਸੰਬੋਧਿਤ ਹੋ ਕੇ ਕਹਿ ਰਹੇ ਹਨ ਮੋਹ ਬੜਾ ਭਾਰੀ ਸੂਰਮਾ ਹੈ ਤੂੰ, ਕਲਯੁੱਗ ਦੇ ਸਮੇਂ ਵਿੱਚ ਜੰਗ ਦੇ ਮੈਦਾਨ ਵਿੱਚ ਤੈਨੂੰ ਕੋਈ ਜਿੱਤ ਹੀ ਨਹੀਂ ਸਕਦਾ। ਫਿਰ ਮਹਾਰਾਜ ਜੀ ਕਹਿੰਦੇ ਹਨ ਅਤ ਬਲਣਾ ਬਹੁ ਮਰਦਨ ਹੈ, ਤੂੰ ਵੱਡੇ ਵੱਡੇ ਜਿਹੜੇ ਮਰਦ ਬਣਦੇ ਸੀ ਸਭ ਨੂੰ ਮੋਹ ਤੂੰ ਮਲ ਸੁੱਟਿਆ ਹੈ। ਫਿਰ ਹਜ਼ੂਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਮੋਹ ਦੀ ਬਿਆਬਤ ਦੱਸਦੇ ਹਨ। ਗਾਣ ਗੰਧਰਵ ਦੇਵ ਮਨੁੱਖਿਅੰਗ ਪਸ ਪੰਸੀ ਵਿਮੋਵਣ ਹੈ। ਹਜ਼ੂਰ ਕਹਿੰਦੇ ਹਨ ਜਿੰਨੇ ਵੀ ਦੇਵੀ ਦੇਵਤੇ ਹਨ ਮਨੁੱਖ ਤਾਂ ਵਿਚਾਰੇ ਕੀ ਹਨ, ਪਸ਼ੂ ਤੇ ਪੰਛੀ ਮੋਹ ਨੇ, ਸਾਧ ਸੰਗਤ ਜੀ ਮੋਹ ਛੱਡੇ ਹਨ। ਕਿਉਂਕਿ ਜਿਸ ਤਰ੍ਹਾਂ ਬਾਂਦਰੀ ਹੁੰਦੀ ਹੈ, ਜਿਹੜਾ ਬਾਂਦਰੀ ਦਾ ਬੱਚਾ ਕਹਿੰਦੇ ਹਨ ਮਰ ਵੀ ਜਾਵੇ ਤਾਂ ਵੀ ਆਪਣੀ ਛਾਤੀ ਨਾਲ ਲਾ ਕੇ ਭੱਜਾ ਫਿਰਦੀ ਹੈ ਬਾਂਦਰੀ, ਇੰਨਾ ਮੋਹ ਪ੍ਰਬਲ ਹੈ ਸੰਸਾਰ ਦੇ ਵਿੱਚ। ਇਸੇ ਤਰ੍ਹਾਂ ਜੋ ਮੋਹ ਦੇ ਵਿੱਚ ਜੀਵ ਹੋ ਜਾਂਦਾ ਹੈ ਪਤਾ ਹੀ ਨਹੀਂ ਲੱਗਦਾ, ਸਭ ਚੀਜ਼ਾਂ ਆਪਣੇ ਘਰ ਵੱਲ ਨੂੰ ਖਿੱਚਦਾ ਹੈ। ਆਪਣੀ ਤਾਂ ਚਾਹੇ ਉਮਰ ਹੋ ਗਈ ਹੁੰਦੀ ਹੈ ਫਿਰ ਵੀ ਇੰਨਾ ਮੋਹ ਕਿ ਆਪਣੇ ਪੋਤਰਿਆਂ ਲਈ ਜੋੜ ਲਵਾਂ ਜਿਨ੍ਹਾਂ ਨੇ ਅੱਗੋਂ ਸਾਰ ਵੀ ਨਹੀਂ ਪੁੱਛਣੀ। ਹਜ਼ੂਰ ਕਹਿੰਦੇ ਹਨ ਇਹ ਮੋਹ ਇੰਨਾ ਪ੍ਰਬਲ ਹੈ। ਹਜ਼ੂਰ ਇਸ ਮੋਹ ਤੋਂ ਕਿਵੇਂ ਬਚਿਆ ਜਾਵੇ? ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਫਰਮਾਇਆ ਸੀ ਹਰ ਕਰਨ ਹਾਰੰਗ ਨਮਸਕਾਰੰਗ। ਅਕਾਲ ਪੁਰਖ ਵਾਹਿਗੁਰੂ ਕਿੰਨਾ ਬੇਅੰਤ ਹੈ ਹਜ਼ੂਰ, ਤੁਸੀਂ ਇੰਨਾ ਮੋਹ ਪ੍ਰਬਲ ਕਰ ਛੱਡਿਆ ਹੈ
ਤੁਸੀਂ ਹੀ ਇਸ ਦੇ ਕਰਨ ਹਾਰ ਹੋ। ਐਂ ਕਹਿ ਕੇ ਸਰਨ ਨਾਨਕ ਜਗਦੀਸ਼ਰ ਹੈ, ਮਹਾਰਾਜ ਜੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਮੇਰੀ ਮੋਹ ਤੋਂ ਰੱਖਿਆ ਕਰੋ। ਲੋਭ ਮੋਹ ਇਸੇ ਤਰ੍ਹਾਂ ਹੀ, ਲੋਭ ਮੋਹ ਅਹੰਕਾਰ। ਫਿਰ ਸਾਧ ਸੰਗਤ ਜੀ ਹੰਕਾਰੀ, ਮਹਾਰਾਜ ਜੀ ਲੋਭ ਵੀ ਇੰਨਾ ਪ੍ਰਬਲ ਹੈ, ਮੋਹ ਤਾਂ ਮਹਾਰਾਜ ਜੀ ਬੜਾ ਹੀ ਪ੍ਰਬਲ ਹੈ, ਫਿਰ ਆਪ ਜੀ ਹੰਕਾਰ ਕਹਿੰਦੇ ਹੋ। ਹੰਕਾਰ ਸਾਧ ਸੰਗਤ ਜੀ ਹੋਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਠਾਏ। ਨਾਮ ਦੇ ਨਾਲ ਹੀ ਹੋਮੇ ਦਾ ਵਿਰੋਧ ਹੈ, ਇੱਕ ਜਗ੍ਹਾ ਤੇ ਦੋ ਨਹੀਂ ਵਸ ਸਕਦੇ। ਹਜ਼ੂਰ ਨੇ ਕਾਮੀ ਵੀ ਤਿਆਗ ਭਾਵ ਤਾਰ ਦਿੱਤੇ ਹਨ, ਲੋਭੀ ਜੰਤ ਵੀ ਤਾਰ ਦਿੱਤੇ ਹਨ, ਮੋਹ ਦੇ ਵਸ ਜਿਹੜੇ ਜੰਤ ਸਨ ਉਹ ਵੀ ਹਜ਼ੂਰ ਨੇ ਤਾਰ ਦਿੱਤੇ ਹਨ। ਵੱਡੇ ਵੱਡੇ ਪਾਪੀ ਅਜਾਮਲ ਗਨਕਾ ਤਾਰ ਦਿੱਤੀ ਹੈ। ਹਜ਼ੂਰ ਕਹਿੰਦੇ ਹਨ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਖਸ ਹਰ ਮਾਰਿਆ ਪ੍ਰਹਿਲਾਦ ਤਰਾਇਆ, ਪਰ ਜਿਹੜਾ ਹੰਕਾਰ ਕਰਦਾ ਹੈ। ਹਜ਼ੂਰ ਨੇ ਸਾਧ ਸੰਗਤ ਜੀ ਜੁਗਾਂ ਜੁਗਾਂ ਤੋਂ ਕਹਾਣੀਆਂ ਚੱਲਦੀਆਂ ਆ ਰਹੀਆਂ ਹਨ, ਜਿਹੜਾ ਹੰਕਾਰੀ ਮਨੁੱਖ ਹੈ ਹਰ ਜੀਓ ਅਹੰਕਾਰ ਨਾ ਭਾਵੇ। ਹਰੀ ਕਾਲ ਪੁਰਖ ਵਾਹਿਗੁਰੂ ਨੂੰ ਸਭ ਕੁਝ ਭਾਉਂਦਾ ਹੈ ਪਰ ਹੰਕਾਰ ਨਹੀਂ ਭਾਉਂਦਾ। ਜਿਹੜਾ ਬੰਦਾ ਅਹੰਕਾਰ ਕਰਦਾ ਹੈ, ਇੱਥੋਂ ਤਿੱਕਰ ਵੀ ਗੁਰਸਿੱਖ ਹੰਕਾਰ ਤਿਆਗ ਦਿੰਦੇ ਹਨ। ਮਨਾ ਸੰਗਤ ਵਿੱਚ ਅੱਜ ਚੱਲ ਕੇ ਆਇਆ ਹੈ, ਭਾਗ ਮੱਥੇ ਦੇ ਜਾਗੇ ਹਨ, ਹਜ਼ੂਰ ਨੇ ਕਿਰਪਾ ਕੀਤੀ ਹੈ, ਮੈਂ ਤਾਂ ਕਿੱਥੇ ਆ ਸਕਦਾ ਸੀ। ਕਿਸੇ ਚੀਜ਼ ਦੀ ਉਹ ਸਾਧ ਸੰਗਤ ਜੀ ਮਾਣ ਨਹੀਂ ਕਰਦੇ। ਇਸੇ ਤਰ੍ਹਾਂ ਹੀ ਲੋਭ ਮੋਹ ਅਹੰਕਾਰ। ਇਹ ਸਾਧ ਸੰਗਤ ਜੀ ਜੋ ਹੰਕਾਰ ਹੁੰਦਾ ਹੈ, ਹੋਮੇ ਹੁੰਦੀ ਹੈ। ਆਪ ਜੀਆਂ ਨੇ ਪਿਛਲੇ ਸਲੋਕ ਵਿੱਚ ਵੀ ਜਿਸ ਤਰ੍ਹਾਂ ਸ਼ਰਵਣ ਕੀਤਾ ਸੀ, ਜਿਸ ਤਰ੍ਹਾਂ ਇਹ ਜਨਮਾਂ ਮਰਨਾਂ ਦੇ ਚੱਕਰਾਂ ਵਿੱਚ ਪਾ ਦਿੰਦੀ ਹੈ, ਜੇ ਪੁੱਤਰ ਦੇ ਵਿੱਚ ਅਖੀਰਲੇ ਸਮੇਂ ਮਾਣ ਹੋਵੇ, ਹੋਮੇ ਹੋਵੇ ਉਸ ਤੇ, ਮਹਾਰਾਜ ਜੀ ਕਹਿੰਦੇ ਹਨ ਫਿਰ ਸੂਰ ਦੀ ਜੂਨ ਵਿੱਚ ਆਉਣਾ ਪੈਂਦਾ ਹੈ। ਜੇ ਮਾਇਆ ਵਿੱਚ ਰਹਿ ਜਾਵੇ ਫਿਰ ਸਾਧ ਸੰਗਤ ਜੀ ਸੱਪ ਦੀ ਜੂਨ ਬਣ ਕੇ ਆਉਣਾ ਪੈਂਦਾ ਹੈ। ਜੇ ਅਕਾਲ ਪੁਰਖ ਵਾਹਿਗੁਰੂ ਚੋਂ ਬਿਰਤੀ ਟਿਕ ਜਾਵੇ, ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਵਧਤ ਤਲੋਚਨ ਵੈ ਨਰ ਮੁਕਤਾ, ਪੀਤਾਂਬਰ ਵਾਕੈ ਹਿਰਦੈ ਬਸੈ। ਜੇ ਹਜ਼ੂਰ ਵਿੱਚ ਬਿਰਤੀ ਟਿਕ ਜਾਵੇ, ਹਜ਼ੂਰ ਕਹਿੰਦੇ ਹਨ ਕਾਲ ਪੁਰਖ ਵਾਹਿਗੁਰੂਆਂ ਦੇ ਹਿਰਦੇ ਵਿੱਚ ਵਸ ਜਾਂਦਾ ਹੈ। ਇਸ ਹੰਕਾਰ ਦੇ ਬਾਰੇ ਹਜ਼ੂਰ ਕਹਿੰਦੇ ਹਨ ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਪਾਸ ਪੰਡਿਤ ਹਰੀ ਲਾਲ ਤੇ ਕ੍ਰਿਸ਼ਨ ਲਾਲ ਆਉਂਦੇ ਹਨ, ਪੰਜਾਂ ਵਿਕਾਰਾਂ ਬਾਰੇ ਹਜ਼ੂਰ ਨੇ ਦੱਸਿਆ ਸੀ। ਜਦੋਂ ਹੰਕਾਰ ਨੂੰ ਸੰਬੋਧਿਤ ਹੋਏ, ਹਜ਼ੂਰ ਨੇ ਕਿਹਾ ਹੈ ਹੇ ਜਨਮ ਮਰਨ ਮੂਲ ਅਹੰਕਾਰੰ ਪਾਪਾਤਮਾ। ਹਜ਼ੂਰ ਕਹਿੰਦੇ ਹਨ ਹੇ ਹੰਕਾਰ, ਤੂੰ ਬੰਦਿਆਂ ਨੂੰ ਜਨਮ ਮਰਨ ਦੇ ਚੱਕਰਾਂ ਵਿੱਚ ਪਾ ਦਿੰਦਾ ਹੈ। ਇੰਨਾ ਹੀ ਨਹੀਂ, ਹੰਕਾਰ ਦੇ ਨਾਲ ਜੀਵ ਦੀ ਜੋ ਆਤਮਾ ਹੈ ਉਸ ਨੂੰ ਵੀ ਹੰਕਾਰ ਤੂੰ ਪਾਪੀ ਕਰ ਦਿੰਦਾ ਹੈ। ਹਜ਼ੂਰ ਤੋਂ ਗੁਰਸਿੱਖਾਂ ਨੇ ਪੁੱਛਿਆ ਸੀ ਮਹਾਰਾਜ ਜੀ ਹੰਕਾਰ ਬਾਰੇ ਹੋਰ ਦੱਸੋ, ਇਹ ਕਰਦਾ ਕੀ ਹੈ? ਮਹਾਰਾਜ ਜੀ ਕਹਿੰਦੇ ਹਨ ਮਿੱਤਰੰਗ ਤਜੰਤ, ਜਿਹੜੇ ਮਿੱਤਰ ਹਨ ਹੰਕਾਰੀ ਜੀਵ ਦਾ ਕੋਈ ਮਿੱਤਰ ਸੱਜਣ ਵੀ ਨਹੀਂ ਰਹਿੰਦਾ। ਸਤਰੰਗ ਦ੍ਰਿੜੰਤ, ਵਾਧੂ ਇਹਦੇ ਦੁਸ਼ਮਣ ਬਣ ਜਾਂਦੇ ਹਨ, ਕਿਉਂਕਿ ਹੰਕਾਰ ਦੇ ਵਿੱਚ ਏਤਾ ਗੱਭ ਆਕਾਸ਼ ਨਾ ਮਾਵਤ। ਹਜ਼ੂਰ ਕਹਿੰਦੇ ਹਨ ਇੰਨਾ ਮਾਣ ਕਰਦਾ ਹੈ ਆਕਾਸ਼ ਤਿੱਕਰ ਨਹੀਂ ਮਿਆਉਣ ਦਿੰਦਾ। ਮਹਾਰਾਜ ਜੀ ਬਚਿਆ ਕਿਵੇਂ ਜਾਵੇ? ਮਹਾਰਾਜ ਜੀ ਐਡਾ ਅਸਾਧ ਰੋਗ ਹੈ। ਮਹਾਰਾਜ ਜੀਆਂ ਨੇ ਕਿਹਾ ਸੀ ਵੈਦਿਅੰ ਪਾਰ ਬ੍ਰਹਮ ਪਰਮੇਸ਼ਰ ਹੈ। ਮਹਾਰਾਜ ਜੀ ਕਹਿੰਦੇ ਹਨ ਇੱਕੋ ਵੈਦ ਹਨ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਪਾਰ ਬ੍ਰਹਮ, ਪਾਰਾਵਾਰ ਤੋਂ ਪਰੇ ਦੁੱਖ ਸੁੱਖ ਕਾਮ ਕ੍ਰੋਧ ਜਿਨ੍ਹਾਂ ਸਤਿਗੁਰਾਂ ਨੂੰ ਨਹੀਂ ਪਾਉਂਦੇ, ਸਤਿਗੁਰ ਦੀ ਸ਼ਰਨ ਵਿੱਚ ਪੈ ਜਾ। ਕਹੋ ਨਾਨਕ ਆਪਨ ਤਰੈ। ਇਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਫਰਮਾਉਂਦੇ ਹਨ, ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੋਹਰ ਲਾ ਕੇ ਕਹਿੰਦੇ ਹਨ ਉਹ ਜੀਵ ਆਪਣਾ ਆਪ ਤਾਂ ਤਰ ਜਾਂਦਾ ਹੈ ਸੰਸਾਰ ਤੋਂ, ਔਰਨ ਲੈ ਤੇ ਉਧਾਰ, ਤੇ ਦੂਸਰਿਆਂ ਨੂੰ ਵੀ ਉਹ ਸੰਸਾਰ ਵਿੱਚ ਤਾਰਨ ਦੇ ਸਮਰੱਥ ਹੋ ਜਾਂਦਾ ਹੈ। ਉਹਨਾਂ ਦੀ ਜੋ ਸੰਗਤ ਕਰਦੇ ਹਨ ਜੀਵ ਐਸੇ ਮਹਾਂਪੁਰਸ਼ਾਂ ਦੀ ਜਿਨ੍ਹਾਂ ਨੇ ਤਿਆਗ ਦਿੱਤੇ ਹਨ ਵਿਸ਼ੇ, ਸਾਧ ਸੰਗਤ ਜੀ ਉਹਨਾਂ ਦੀ ਸੰਗਤ ਬਾਬਤ ਕਿਹਾ ਨਹੀਂ ਜਾ ਸਕਦਾ। ਸਾਧ ਕੇ ਸੰਗ ਨਹੀਂ ਕਛ ਕਾਲ, ਦਰਸ਼ਨ ਭੇਟਤ
होत निहाल कोई कालना भी नहीं कालनी पैंदी। ऐसे साधु महात्मा दे दर्शन हो जान गुरसिखो निहाल हो जाईदा है। इसे तरह ही आरंभ तो जो प्राणी ममता तजै जिस जो प्राणी ममता जिन्हों सतगुर जी अपना लाड लड़ाउंदे हन मां दी न्याई पालदे हन सतगुर जी गुरसिख आखदे हन तू ही है मात पिता गुर तू ही है भुख नहार गुसैया। महाराज जी तुसी साडे माता हो तुसी साडे पिता हो तुसी ही साडे पालना पोषण करन वाले महाराज जी गुसाई हो। तेरो ही मान अरतान है तेरो ही आस भरोसा कहैया। महाराज जी साडा की मान सी संसार दे विच सानू किने जानना सी हुण जिथे जाने आ कहिंदे हन ये सिख लगदे हन गुरु नानक देव साहिब जी महाराज जिया दे हजूर ताडे करके माण है। पिंडे ते महाराज जी पौन नू तान दिता है बाणा देख के कहिंदे हन गुरु गोबिंद सिंह जी महाराज जिया वर्गा ही गुरसिख लगदा है। ऐसा बाणी दा प्रभाव है महाराज जी ऐसा तुसी तान दिता है तेरो ही आस भरोसा कहैया। तोड़ा ही आस है सतगुरु जी तोड़ी ही भरोसा है सानू निमाने को मान निताने को तान निथावे को थाव तू ही सब गई है। पाव परो परमेश्वर तोहे कै बारंग बार सदा बल जाइए। बाजा वाले पिता जी फरमाउंदे हन जेह प्राणी ममता जिन्हों तुसी प्रेम करदे हो सतगुरु जी वह गुरसिखां दी हालत भी ऐसी है पुना पुना आप जिया दे चरना ते ही पै रहिंदे हन। इसे तरह कहिंदे हन तेरे भरोसे प्यारे मैं लाड लड़ाया। महाराज जी तोड़े भरोसे ही मैं ए लाड दी खेड विच खेड़िया हा। लोभ मोह अहंकार फिर उन्हां ने तज दिता है। की तज दिता है पदार्थां दा लोभ तज दिता है जीवां दा मोह तज दिता है। ते इसे तरह साध संगत जी होमे दा उन्होंने नाश कर दिता है। वो कौन हन भगतां की चाल निराली चराला चाल निराली भगता हकेरी बिखम मार्ग चलना ये कोई सौखा मार्ग नहीं। हजूर कहिंदे हन वो भगतां दी चाल निराली है। तज महाराज जी कहिंदे हन लब लोभ अहंकार तज महाराज जी कहिंदे हन तृष्णा उन्होंने ये लब लोभ अहंकार तृष्णा छड दिती है। फिर बहुत ना ही बोलना वो बहुता नहीं बोलदे केवल अपनी रसना दे नाम गुरसिख मंत्रंग राम राम नामंग वाहिगुरु दा नाम ही जपदे हन। कहो नानक आपन तरा महाराज जी धन श्री गुरु तेग बहादुर साहब जी महाराज जी फरमाउंदे हन गुरसिखो ऐसे साधु महात्मा दी संगत विच पै जाना चाहिदा है। औरन लेते उधार ओ होरना दा भी उधार कर दिंदे हन। पवित होए से जना जिनी हर त्याया जिन्ना ने मेरे सतगुरु दा नाम त्याया है ओ पवित हो जांदे हन। पवित मात पिता कुटंब सहत स्यो पवित संगत सबाइया हजूर कहिंदे हन उन्हां दा जन्म देण वाला पिता जन्म देण वाली माता पवित्र हो जांदी है। फिर इस्त्री द्वारा वधिया होया कुटंब परिवार ओह भी पवित्र हो जांदा है। धन श्री गुरु अमरदास साहिब जी महाराज फरमाउंदे हन इन्ना ही नहीं जो भी उन्हां दी संगत करदा है ओ पवित्र हो जांदा है। ऐसे साधुआं बाबत हजूर कहिंदे हन दान महिंडा तली खाक जे मिले ता मस्तक लाइए। ऐसे साधुआं दे चरना दी धूड़ी दा दान जे सतगुर जी मिल जावे ता असी अपने मस्तक नाल लाइए कूड़ा लालच छड़िए होए एक मन अलख ते आइए जिंदे नाल साडे मन विचों एक कूड़ दा लालच महाराज जी त्याग हो जावे। एक मन साड़ी भी बिरती लग जावे जिदा आप जिया दे गुरसिखां दी लगदी है अलख काल पुरख वाहिगुरु नू ध्यौणा करिए। औरन लेते उधार ओ साधु महात्मा मेरी खलोह मौजड़े गुरसिख हडांदे। ऐसे गुरसिखां दे चरणा दे जोड़े
भाई गुरदास जी फरमाउंदे हन, महाराज जी मेरी खल दी बनने चाहीदे हन, क्योंकि जे ओ चरना विच मेरी चमड़ी दे जुते पाउणगे साडा भी भला हो जावेगा। ज्यों सुपना यार पेखना। फिर साध संगत जी अगला शब्द, जिस समय आनंदपुर साहब जियां दी संगत ने हजूर दे पास चिट्ठी भेजी है, क्योंकि जिस समय माता गुजर कौर जिया ने सुपने विच वेख्या है कि हजूर ने गुरता गद्दी भेजी है, धन श्री गुरु गोबिंद सिंह साहब जी महाराज जिया नूं अर्पण कीती है, फिर माता जिया ने देखिया कि हजूर दा तड़ शरीर नालों भाव जो तड़ सी सीस नालों अलग सी, माता जिया दे मन विच सहम आ गया, माता जी बराग विच हो गए। उस समय माता नानकी जी, धन माता गुजर कौर जी अते आनंदपुर साहब जी दियां संगतां जिकर आउंदा है इतिहास दे विच, जदों हजूर किते जाया करदे आनंदपुर साहब जिया दियां संगतां हजूर नूं दूर तक छड्डन आउंदियां सन, हजे भी जान नूं उहनां दा जी ना सी जदों करिया करदा, हजूर उपदेश दे के निहाल करके उन्हां नूं विदा करदे सन। अज संगतां नूं कई दिन हो गए हन हजूर दे दर्शन कीतियां नूं, मन दे विच डर भी है, मना खोरे की भाणा वापर जावे, हजूर दिल्ली दी धरती ते गए होए ने। उस समय बाजां वाले पिता जीआं ने एक जिस तरह सिख भेजिया है हजूर दी खबर लैण वास्ते, हजूर दे पास ओह गुरसिख बैठा है, हजूर ने साध संगत जी आरंभ दे विच चिट्ठी जिस तरह महाराज जिया ने लिखी है, गुण गोबिंद गायो नहीं जन्म अकारथ कीन, कहो नानक हर भज मना जिह बिद जल को मीन, नाम जपण दा महाराज जिया ने उपदेश दिता है। फिर हजूर ने मुक्त पुरश दे लक्षण दसे हन, ज्ञानी पुरश दे लक्षण दसे हन, कले कले अंग नूं हजूर ने सिख्या दिती है, दसना नाम जपया कर, कन्ना नूं सिख्या दिती है हजूर ने कन्नो नाम सुनिया करो। फिर हजूर ने साध संगत जी माया जनाउंदे होए हजूर ने कहा है, लब लोभ अहंकार बड़ा माड़ा जे, ਇਹ ਕਿਸ ਤਰ੍ਹਾਂ ਤਿਆਗਿਆ ਜਾ ਸਕਦਾ ਹੈ, ਨਾਮ ਦੇ ਜਪਣ ਨਾਲ ਤਿਆਗਿਆ ਜਾ ਸਕਦਾ ਹੈ। ਹਜ਼ੂਰ ਨੇ ਸਿੱਖਿਆ ਦਿੱਤੀ ਹੈ, ਗੁਰਸਿੱਖੋ ਜਿਸ ਤਰ੍ਹਾਂ ਮਛਲੀ ਜਲ ਤੋਂ ਦੂਰ ਨਹੀਂ ਹੁੰਦੀ, ਇਸੇ ਤਰ੍ਹਾਂ ਨਾਮ ਰੂਪੀ ਜਲ ਦੇ ਵਿੱਚ ਸਦਾ ਰਹਿਣਾ ਹੈ। ਹੁਣ ਜਿਸ ਸਮੇਂ ਸਿੱਖ ਨੇ ਪੁੱਛਿਆ ਹੈ, ਹਜ਼ੂਰ ਆਨੰਦਪੁਰ ਸਾਹਿਬ ਦੀ ਸੰਗਤ ਬੜਾ ਹੀ ਮਹਾਰਾਜ ਜੀ ਬਿਰਾਗ ਕਰਦੀ ਜੇ, ਆਪ ਕਿਰਪਾ ਕਰੋ ਉਹਨਾਂ ਨੂੰ ਧੀਰਜ ਦੇਣ ਵਾਸਤੇ, ਮਹਾਰਾਜ ਜੀ ਉਹਨਾਂ ਬਾਬਤ ਅਸੀਂ ਕੀ ਕਹੀਏ ਜਾ ਕੇ ਉਹਨਾਂ ਨੂੰ, ਗੁਰਸਿੱਖਾਂ ਦੇ ਹਿਰਦੇ ਮਹਾਰਾਜ ਜੀ ਧੀਰਜ ਨਹੀਂ ਪਕੜ ਲਏ, ਇੱਕ ਤਿਲ ਪਿਆਰਾ ਵਿਸਰੇ, ਮਹਾਰਾਜ ਜੀ ਇੱਕ ਤਿਲ ਤਿਲ ਆਪ ਜੀਆਂ ਨੂੰ ਯਾਦ ਕਰਦੇ ਹਨ ਆਨੰਦਪੁਰ ਸਾਹਿਬ ਦੇ ਸਿੱਖ, ਮਹਾਰਾਜ ਜੀ ਆਪ ਕਿਰਪਾ ਕਰਕੇ ਫਰਮਾਉਣਾ ਕਰੋ ਇਸੇ ਤਰ੍ਹਾਂ ਹੀ। ਹਾਂਜੀ, ਜਿਉਂ ਸੁਪਨਾ ਯਾਰ ਪੇਖਨਾ। ਮਹਾਰਾਜ ਜੀ ਧੀਰਜ ਦਿੰਦੇ ਹਨ, ਹਜ਼ੂਰ ਕਹਿੰਦੇ ਹਨ ਜਿਉਂ ਸੁਪਨਾ ਅਰ ਪੇਖਣਾ, ਜਿਸ ਤਰ੍ਹਾਂ ਗੁਰਸਿੱਖੋ ਰਾਤ ਦਾ ਸੁਪਨਾ ਦੇਖੀਦਾ ਹੈ, ਕਿਉਂਕਿ ਜਦੋਂ ਸੁਪਨਾ ਦੇਖੀਦਾ ਹੈ ਸਭ ਕੁਝ ਸੱਚ ਪ੍ਰਤੀਤ ਹੁੰਦਾ ਹੈ, ਇਸੇ ਤਰ੍ਹਾਂ ਇਹ ਜੀਵ ਹੈ ਸੰਸਾਰ ਦਾ ਸਭ ਕੁਝ ਇਹਨੂੰ ਸੱਚ ਪ੍ਰਤੀਤ ਹੁੰਦਾ ਹੈ। ਫਿਰ ਜਦੋਂ ਸਾਧ ਸੰਗਤ ਜੀ ਪ੍ਰਾਣ ਨਿਕਲ ਜਾਂਦੇ ਹਨ ਸਰੀਰ ਦੇ ਵਿੱਚੋਂ, ਉਸ ਸਮੇਂ ਜਿਸ ਤਰ੍ਹਾਂ ਨੀਂਦ ਤੋਂ ਕਿਸੇ ਨੂੰ ਜਗਾਈਦਾ ਹੈ, ਉਹਨੂੰ ਪਤਾ ਲੱਗਦਾ ਹੈ ਮੈਂ ਤਾਂ ਨੀਂਦ ਵਿੱਚ ਸੀ, ਕੁਝ ਸੱਚ ਨਹੀਂ ਹੈ, ਇਸੇ ਤਰ੍ਹਾਂ ਜਦੋਂ ਪ੍ਰਾਣ ਨਿਕਲਦੇ ਹਨ ਉਦੋਂ ਹੀ ਪਤਾ ਲੱਗਦਾ ਹੈ, ਜਾਂ ਹਜ਼ੂਰ ਦੇ ਸ਼ਬਦ ਦੀ ਕਮਾਈ ਇੰਨੀ ਗੁਰਸਿੱਖ ਕਰਦੇ ਹਨ ਜੀਵਤ ਭਾਵ ਤੋਂ ਮਰ ਜਾਂਦੇ ਹਨ। ਹਜ਼ੂਰ ਕਹਿੰਦੇ ਹਨ ਜਿਉਂ ਸੁਪਨਾ ਅਰ ਪੇਖਣਾ, ਇਸੇ ਤਰ੍ਹਾਂ ਮੰਨਿਆ ਜਾਂਦਾ ਹੈ ਇੱਕ ਆਪਣਾ ਜੋ ਕੇਸ ਹੁੰਦਾ ਹੈ ਵਾਲ, ਉਹਦੀ ਸੋਮਾ ਹਿੱਸਾ ਬਰੀਕ ਨਾੜੀ ਹੈ ਜਿਸ ਦੇ ਵਿੱਚ ਇਹ ਸੁਪਨਾ ਆਉਂਦਾ ਹੈ, ਤੇ ਸੁਪਨੇ ਦੇ ਵਿੱਚ ਬੰਦਾ ਕਿੱਡੇ ਕਿੱਡੇ ਘਰ ਰਚ ਲੈਂਦਾ ਹੈ। ਹਜ਼ੂਰ ਕਹਿੰਦੇ ਹਨ ਜਿਉਂ ਸੁਪਨਾ ਅਰ ਪੇਖਨਾ, ਪੈਸੇ ਜਗ ਕੋ ਜਾਣਾ। ਗੁਰਸਿੱਖੋ ਇਹ ਸੰਸਾਰ ਇਸੇ ਦੀ ਨਿਆਈ ਹੈ, ਇਸ ਸੰਸਾਰ ਨੂੰ ਇਸੇ ਤਰ੍ਹਾਂ ਮੰਨਣਾ ਹੈ। ਇਨ ਮੈਂ ਕਛ ਸੱਚੋ ਨਹੀਂ, ਤੇ ਇਸ ਸੰਸਾਰ ਦੇ ਵਿੱਚ ਕੁਝ ਵੀ ਸੱਚ ਨਹੀਂ ਹੈ। ਹਾਂਜੀ, ਨਾਨਕ ਬਿਨ ਭਗਵਾਨ, ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ
ਜੋ ਸੱਚ ਦਾ ਆਨੰਦ ਸਰੂਪ ਹੈ, ਜੋ ਸਤ ਚਿੱਤ ਤੇ ਆਨੰਦ ਸਰੂਪ ਹੈ। ਇਹ ਸਾਧ ਸੰਗਤ ਜੀ, ਜੋ ਸੰਸਾਰ ਹੈ ਇਹ ਅਸਤ ਹੈ, ਵਾਹਿਗੁਰੂ ਸਤ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ ਚੇਤਨ, ਜੋ ਸਾਧ ਸੰਗਤ ਜੀ ਸੰਸਾਰ ਜੜ ਰੂਪ ਹੈ, ਮਹਾਰਾਜ ਜੀ ਚੇਤਨ ਹਨ। ਇਸੇ ਤਰ੍ਹਾਂ ਸੰਸਾਰ ਦੁੱਖ ਰੂਪ ਹੈ, ਮਹਾਰਾਜ ਜੀ ਆਨੰਦ ਸਰੂਪ ਹਨ। ਇਸੇ ਕਰਕੇ ਕਿਹਾ ਜਾਂਦਾ ਹੈ ਸੱਚ ਦਾ ਆਨੰਦ ਮਹਾਰਾਜ ਜੀ ਕਹਿੰਦੇ ਹਨ, ਉਹੀ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਸੱਚੇ ਹਨ। ਇਸੇ ਤਰ੍ਹਾਂ ਹੀ ਜਿਉ ਸੁਪਨਾ ਯਾਰ ਪੇਖਨਾ, ਹਜੂਰ ਨੇ ਪਿੱਛੇ ਵੀ ਸਾਧ ਸੰਗਤ ਜੀ ਬੇਅੰਤ ਵਰੀ ਸੰਸਾਰ ਨੂੰ ਸੁਪਨਾ ਫਰਮਾਇਆ ਹੈ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐ ਡਾਨੋ। ਹਜੂਰ ਕਹਿੰਦੇ ਹਨ ਇਹ ਸੰਸਾਰ ਐਸਾ ਹੈ ਜਿੱਦਾਂ ਸੁਪਨੇ ਦਾ ਧਨ ਇਕੱਠਾ ਕੀਤਾ ਹੋਵੇ, ਇਹਨੂੰ ਦੇਖ ਕੇ ਗੁਰਸਿੱਖਾ ਏਦਾਂ ਉੱਡਿਆ ਨਾ ਫਿਰ, ਸੰਗ ਤਿਹਾਰੇ ਕਛੂ ਨਾ ਚਾਲੇ, ਤਾਹੇ ਕਹਾ ਲਪਟਾਨੋ। ਦੇਖ ਪੁੱਛ ਤੇਰ ਨਾਲ ਦਾ ਤੇਰਾ ਸੰਗੀ ਚਲੇ ਗਿਆ ਹੈ, ਕੁਝ ਲੈ ਕੇ ਗਿਆ ਹੈ? ਨਹੀਂ ਸਤਿਗੁਰ ਜੀ, ਕੁਝ ਨਹੀਂ ਲੈ ਕੇ ਗਿਆ। ਦੇਖ ਤੂੰ ਪਰਸੋਂ ਬੈਠਾ ਸੀ ਸਭਾ ਦੇ ਵਿੱਚ, ਇੱਕ ਬਾਬਾ ਬੜੀ ਉੱਚੀ ਉੱਚੀ ਕਹਿ ਰਿਹਾ ਸੀ, ਹੁਣ ਮੈਂ ਆਹ ਕਰਾਂਗਾ, ਹੁਣ ਮੈਂ ਆਹ ਬਿਜ਼ਨਸ ਸ਼ੁਰੂ ਕਰ ਲੈਣਾ ਹੈ, ਜਾਂ ਕਈ ਕਹਿੰਦੇ ਹਨ ਹੁਣ ਮੈਂ ਬੇਰੀਆਂ ਤੋੜਨ ਜਾਣੀਆਂ ਹਨ। ਹਜੂਰ ਕਹਿੰਦੇ ਹਨ ਬਾਬਾ ਬੋਲਤੇ ਤੇ ਕਹਾਂ ਗਏ। ਮਹਾਰਾਜ ਜੀ ਕਹਿੰਦੇ ਹਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਕਾਹਲੀ ਬੜਾ ਸੋਹਣਾ ਬੋਲਦੇ ਸੀ, ਆਹ ਕਰਨਾ ਹੈ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਚਲੇ ਗਏ, ਦੇਹੀ ਕੇ ਸੰਗ ਰਹਿਤੇ। ਮਹਾਰਾਜ ਜੀ ਕਹਿੰਦੇ ਹਨ ਬੜਾ ਦੇਹਾਂ ਦਾ ਮਾਣ ਕਰਦੇ ਸੀ, ਕਹਿੰਦੇ ਸੀ ਹਜੇ ਮੇਰੀ ਨਿਗਾਹ ਨੂੰ ਕੀ ਹੋਇਆ ਹੈ, ਮੈਂ ਤਾਂ ਬੜੀ ਦੂਰ ਤਿਕਰ ਦੇਖ ਲੈਂਦਾ ਹਾਂ, ਹਲੇ ਕੀ ਹੋਇਆ ਹੈ, ਮੈਂ ਤਾਂ ਤੁਰ ਕੇ ਆ ਜਾਂਦਾ ਹਾਂ। ਹਜੂਰ ਕਹਿੰਦੇ ਹਨ ਕੱਲ ਹੀ ਹਜੇ ਗੱਲਾਂ ਕਰਦੇ ਸੁਣੇ ਸੀ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਚਲੇ ਗਏ। ਹਜੂਰ ਫਿਰ ਕਹਿੰਦੇ ਹਨ ਮਨ ਕਹਾਂ ਵਿਸਾਰਿਓ ਰਾਮ ਨਾਮ, ਦੇਖ ਇਹਨਾਂ ਝੂਠੇ ਪਦਾਰਥਾਂ ਚ ਲੱਗ ਕੇ ਰਾਮ ਦਾ ਨਾਮ ਤੂੰ ਕਿੱਥੇ ਵਿਸਾਰ ਛੱਡਿਆ ਹੈ। ਤਨ ਬਿਣਸੈ ਤਨ ਬਿਣਸੇਗਾ, ਜਮ ਸਿਉਂ ਪਰੈ ਕਾਮ, ਫਿਰ ਤੈਨੂੰ ਜਮਾਂ ਦੇ ਨਾਲ ਕੰਮ ਪੈ ਜਾਵੇਗਾ। ਕਹਿੰਦੇ ਹਨ ਜਮ ਕਿੰਨੇ ਦੇਖੇ ਹਨ। ਭਗਤ ਫਰੀਦ ਜੀ ਕਹਿੰਦੇ ਹਨ ਫਰੀਦਾ ਦੋਵੇਂ ਦੀ ਬੁਲੰਦਿਆ, ਮਲਕ ਬਹਿਠਾ ਆਏ ਗੜ ਲੂਟਾ। ਇਸ ਤਰ੍ਹਾਂ ਬਚਨ ਆਉਂਦੇ ਹਨ ਦੀਵੜੇ ਗਿਆ ਬੁਝਾਏ ਵਾਹਿਗੁਰੂ। ਕਹਿੰਦੇ ਹਨ ਇਹ ਦੋ ਦੀਵੇ ਜੋ ਅੱਖਾਂ ਦੀ ਨਿਆਈ ਹਨ, ਇਹਨਾਂ ਦੀ ਨਾਲ ਹੀ ਦੇਖੇਗਾ ਜਮਰਾਜ ਆਉਂਦਾ ਹੋਇਆ, ਸਭ ਕੁਝ ਲੁੱਟ ਕੇ ਲੈ ਜਾਵੇਗਾ, ਤੇਰੇ ਦੀਵੜੇ ਅੱਖਾਂ ਬੰਦ ਕਰਕੇ ਜਾਵੇਗਾ, ਇਹਨਾਂ ਅੱਖਾਂ ਨਾਲ ਹੀ ਤੂੰ ਵੇਖੇਗਾ। ਹਜੂਰ ਨੇ ਫਰਮਾਇਆ ਸੀ ਇਹ ਜੱਗ ਧੂਹੇ ਕਾ ਪਹਾੜ, ਇਹ ਸੰਸਾਰ ਧੂਏ ਦੇ ਪਹਾੜ ਦੀ ਨਿਆਈ ਹੈ। ਜਿਸ ਤਰ੍ਹਾਂ ਸਾਧ ਸੰਗਤ ਜੀ ਗੰਧਰਬਾ ਨਗਰੀ ਕਹਿੰਦੇ ਹਨ, ਜੋ ਜਹਾਜ਼ ਉਡਾਉਂਦੇ ਹਨ ਉਹਨਾਂ ਨੂੰ ਪਤਾ ਹੈ ਆਕਾਸ਼ ਦੇ ਵਿੱਚ ਇੱਕ ਗੰਧਰਬਾ ਨਗਰੀ, ਜਿਹਨੂੰ ਹਰੀਸ਼ ਚੰਦਰ ਰਾਜੇ ਦੀ ਵੀ ਨਗਰੀ ਕਿਹਾ ਜਾਂਦਾ ਹੈ, ਪ੍ਰਤੀਤ ਹੁੰਦੀ ਹੈ। ਪੁਰਾਣਿਕ ਸਾਖੀ ਆਉਂਦੀ ਹੈ ਜਿਸ ਸਮੇਂ ਰਾਜਾ ਹਰੀਸ਼ ਚੰਦਰ ਕਹਿੰਦੇ ਹਨ ਅਕਾਲ ਪੁਰਖ ਵਾਹਿਗੁਰੂ ਨੂੰ ਕਹਿੰਦਾ ਹੈ ਮਹਾਰਾਜ ਜੀ ਮੇਰੀ ਸਾਰੀ ਨਗਰੀ ਸੱਚਖੰਡ ਨੂੰ ਸਵਰਗਾਂ ਨੂੰ ਜਾਣੀ ਚਾਹੀਦੀ ਹੈ। ਜਿਸ ਸਮੇਂ ਨਗਰੀ ਸਵਰਗਾਂ ਨੂੰ ਉੱਡਣ ਲੱਗੀ, ਰਾਜੇ ਹਰੀਸ਼ ਚੰਦਰ ਨੇ ਖੋਤੇ ਦੇ ਹਿਣਕਣ ਦੀ ਆਵਾਜ਼ ਸੁਣੀ, ਮਾਣ ਹੋਇਆ ਬੱਲੇ ਹਰੀਸ਼ ਚੰਦ, ਤੇਰੇ ਤਾਂ ਗਧੇ ਵੀ ਭਾਵ ਬਿਸਤਾਂ ਨੂੰ ਜਾ ਰਹੇ ਹਨ। ਉੱਥੇ ਹੀ ਨਗਰੀ ਰੁਕ ਗਈ ਹੈ। ਇਹ ਪੁਰਾਣਾ ਵਿੱਚ ਜਿਸ ਤਰ੍ਹਾਂ ਸਾਖੀ ਆਉਂਦੀ ਹੈ, ਹਜੂਰ ਕਹਿੰਦੇ ਹਨ ਉਹ ਨਗਰੀ ਹੈ ਤਾਂ ਨਹੀਂ, ਪਰ ਜਿਸ ਸਮੇਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ, ਇਸ ਤਰ੍ਹਾਂ ਆਕਾਸ਼ ਨੂੰ ਦੇਖੀਏ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਨਗਰੀ ਵੱਸਦੀ ਹੈ। ਹਜੂਰ ਕਹਿੰਦੇ ਹਨ ਇਹ ਜੱਗ ਧੂਹੇ ਕਾ ਪਹਾੜ, ਤੈਂ ਸਾਚਾ ਮਾਨਿਆ ਕਿਹੇ ਵਿਚਾਰ, ਕਿਹੜੀ ਵਿਚਾਰ ਨਾਲ ਤੂੰ ਸੱਚਾ ਮੰਨ ਲਿਆ ਹੈ। ਜਿਵੇਂ ਉਹ ਹਰੀਸ਼ ਚੰਦਰ ਰਾਜੇ ਦੀ ਨਗਰੀ, ਨਾ ਹੀ ਕਿਸੇ ਨੇ ਉੱਥੋਂ ਕਦੇ ਸੌਦਾ ਕੋਈ ਖਰੀਦਿਆ ਹੈ, ਅਣਹੋਈ ਹੈ। ਇਸੇ ਤਰ੍ਹਾਂ ਇਹ ਸੰਸਾਰ ਅਣਹੋਇਆ ਹੈ। ਫਿਰ ਹਜੂਰ ਇੱਕ ਹੋਰ ਪ੍ਰਮਾਣ ਦਿੰਦੇ ਹਨ, ਰੇ ਨਰ ਇਹ ਸਾਚੀ ਜੀ ਧਾਰ, ਹੇ ਬੰਦਿਆ ਇਹ ਆਪਣੇ ਮਨ ਦੇ ਵਿੱਚ ਸੱਚੀ ਸਿੱਖਿਆ ਨੂੰ ਧਾਰਨ ਕਰ ਲਾ। ਜਗਿਆਸੂ ਸਾਧ ਸੰਗਤ ਜੀ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਚਨ ਕਰਨ, ਕਹਿਣ ਕਿ ਹਿਰਦੇ ਵਿੱਚ ਧਾਰਨ ਕਰ ਲਾ, ਆਪਣੇ ਮਨ ਹੀ ਖੋਲ੍ਹ ਲੈਂਦੇ ਹਨ, ਮਹਾਂਜੂਰ ਆਪ ਜੀ ਕਿਰਪਾ ਕਰੋ। ਹਜੂਰ ਕਹਿੰਦੇ ਹਨ ਸਗਲ ਜਗਤ ਹੈ ਜੈਸੇ ਸੁਪਨਾ,
ਬਿਣਸਤ ਲਗਤ ਨਾ ਬਾਹਰ ਇਹ ਸੰਸਾਰ ਸੁਪਨੇ ਦੀ ਨਿਆਈ ਹੈ ਇਸ ਨੂੰ ਬਿਣਸਦਿਆਂ ਹੋਇਆਂ ਬਹੁਤਾ ਸਮਾਂ ਨਹੀਂ ਲੱਗਣਾ ਇਸੇ ਤਰ੍ਹਾਂ ਹੀ ਆਰੰਭ ਤੋਂ ਜਿਉਂ ਸੁਪਨਾ ਯਾਰ ਪੇਖਣਾ ਫਿਰ ਪੇਖਣਾ ਸਾਧ ਸੰਗਤ ਜੀ ਜਿਸ ਤਰ੍ਹਾਂ ਸੁਪਨਾ ਦੇਖੀਦਾ ਹੈ ਹਜੂਰ ਫਰਮਾਉਂਦੇ ਹਨ ਜੈਸਾ ਸੁਪਨਾ ਰਹਿਣ ਕਾ ਤੈਸਾ ਸੰਸਾਰ ਜਿਸ ਤਰ੍ਹਾਂ ਰਾਤ ਦਾ ਸੁਪਨਾ ਹੈ ਇਸੇ ਤਰ੍ਹਾਂ ਦਾ ਇਹ ਸੰਸਾਰ ਹੈ ਦ੍ਰਿਸ਼ਟ ਮਾਣ ਸਭ ਬਿਣਸੀਐ ਕਿਆ ਲੱਗੈ ਗੁਵਾਰ ਜੋ ਵੀ ਤੇਰੇ ਅੱਖਾਂ ਨਾਲ ਦਿਖ ਰਿਹਾ ਹੈ ਸਭ ਕੁਝ ਬਿਣਸ ਜਾਏਗਾ ਦੇਖ ਜਿੱਥੇ ਬੈਠਾ ਹੈ ਅੱਜ ਤੋਂ ਕੁਝ ਸਮਾਂ ਪਹਿਲੇ ਇੱਥੇ ਕੁਝ ਵੀ ਨਹੀਂ ਸੀ ਹੁੰਦਾ ਅਗਲੇ ਸਮੇਂ ਵਿੱਚ ਕੀ ਹੋਵੇਗਾ ਕੌਣ ਜਾਣਦਾ ਹੈ ਹਜ਼ੂਰ ਕਹਿੰਦੇ ਹਨ ਜੋ ਵੀ ਤੈਨੂੰ ਨੇਤਰਾਂ ਦੇ ਨਾਲ ਸਰੀਰ ਦਿਖ ਰਹੇ ਹਨ ਦੇਖ ਛੋਟਾ ਹੁੰਦਾ ਸੀ ਬੜੇ ਬਜ਼ੁਰਗ ਬਜ਼ੁਰਗ ਸਰੀਰ ਦੇਖੇ ਨੇ ਹੁਣ ਤਾਂ ਤੇਰੇ ਨਾਲ ਦੇ ਵੀ ਚਲੇ ਗਏ ਨੇ ਮਹਾਰਾਜ ਜੀ ਕਹਿੰਦੇ ਹਨ ਸਭ ਸੰਸਾਰ ਨਾਸ਼ਵੰਤ ਹੈ ਕਹਾ ਸੋ ਭਾਈ ਮੀਤ ਹੈ ਨੈ ਦੇਖ ਨੈਣ ਪਸਾਰ ਕੌਣ ਹੈ ਤੇਰਾ ਭਾਈ ਕੌਣ ਹੈ ਮਿੱਤਰ ਨੇਤਰ ਪਸਾਰ ਕੇ ਤਾਂ ਦੇਖ ਸਭ ਨਾਸ਼ਵੰਤ ਹਨ ਸਭ ਨੇ ਚਲੇ ਜਾਣਾ ਹੈ ਇੱਕ ਚਾਲੇ ਇੱਕ ਚੱਲ ਸਹਿ ਮਹਾਰਾਜ ਜੀ ਕਹਿੰਦੇ ਹਨ ਇੱਕਣਾ ਨੇ ਤਾਂ ਚਾਲੇ ਪਾ ਦਿੱਤੇ ਹਨ ਦੂਜੇ ਪਿੱਛੇ ਲੱਕ ਬੰਨੀ ਖਲੋਤੇ ਹਨ ਜਾਣ ਵਾਲੇ ਹਨ ਸਭ ਆਪਣੀ ਵਾਰ ਜਦੋਂ ਜਦੋਂ ਕਿਸੇ ਦੀ ਵਾਰੀ ਆਉਂਦੀ ਹੈ ਆਪਣੀ ਵਾਰੀ ਸਿਰ ਸਭ ਤੁਰਦੇ ਜਾ ਰਹੇ ਹਨ ਹਜੂਰ ਜਿਸ ਤਰ੍ਹਾਂ ਫਰਮਾਉਂਦੇ ਹਨ ਹਾਂਜੀ ਐਸੇ ਜਗ ਕਉ ਜਾਨ ਫਿਰ ਸਾਧ ਸੰਗਤ ਜੀ ਪੇਖਣਾ ਪੇਖਣਾ ਤਮਾਸ਼ੇ ਨੂੰ ਕਹਿੰਦੇ ਹਨ ਜਿੱਦਾਂ ਕੋਈ ਬਾਜੀਗਰ ਸਾਧ ਸੰਗਤ ਜੀ ਤਮਾਸ਼ਾ ਬਣਾਉਂਦਾ ਹੈ ਨਕਲੀ ਉਸ ਦੇ ਵਿੱਚ ਸਾਧ ਸੰਗਤ ਜੀ ਮੂਰਤੀਆਂ ਰੱਖ ਦਿੱਤੀਆਂ ਜਾਂਦੀਆਂ ਹਨ ਇਸੇ ਤਰ੍ਹਾਂ ਜਿਹੜੇ ਤਮਾਸ਼ੇ ਵਾਲੇ ਹੁੰਦੇ ਹਨ ਇੱਕ ਹੀ ਬੰਦਾ ਹੁੰਦਾ ਹੈ ਮੂੰਹ ਸਿਰ ਰੰਗ ਕੇ ਫਿਰ ਕਦੇ ਇਸਤਰੀ ਦਾ ਰੂਪ ਧਾਰਨ ਕਰ ਲੈਂਦਾ ਹੈ ਕਦੇ ਕਿਹੜਾ ਰੂਪ ਧਾਰਨ ਕਰ ਲੈਂਦਾ ਹੈ ਇਸੇ ਤਰ੍ਹਾਂ ਜੀਵ ਅਧੋਗਤੀ ਨੂੰ ਜਾਂਦੇ ਹੋਏ ਸੰਸਾਰ ਦੇ ਵਿੱਚ ਕਦੋਂ ਕਿਹੜਾ ਰੂਪ ਧਾਰਨ ਕਰਕੇ ਆ ਜਾਂਦੇ ਹਨ ਕਦੇ ਕਿਹੜਾ ਹਜ਼ੂਰ ਕਹਿੰਦੇ ਹਨ ਬਾਜੀਗਰ ਜੋ ਕਾਲ ਪੁਰਖ ਵਾਹਿਗੁਰੂ ਹੈ ਜੈਸੇ ਬਾਜੀ ਪਾਈ ਉਹਨੇ ਇਸ ਸੰਸਾਰ ਦੀ ਬਾਜੀ ਪਾਈ ਹੋਈ ਹੈ ਨਾਨਾ ਰੂਪ ਭੇਖ ਦਿਖਲਾਈ ਬੜੇ ਜਿਸ ਤਰ੍ਹਾਂ ਮੂਰਤੀਆਂ ਰਚੀਆਂ ਹਨ ਅਲੱਗ ਅਲੱਗ ਤਰ੍ਹਾਂ ਦੀਆਂ ਇਹ ਬੰਦੇ ਨੂੰ ਜੋ ਨਜ਼ਰ ਆ ਰਿਹਾ ਹੈ ਸਾਂਗ ਉਤਾਰ ਥੰਮਿਓ ਪਾ ਸਾਰਾ ਤਬ ਏਕੋ ਏਕ ਅੰਕਾਰਾ ਜਦੋਂ ਬੰਦੇ ਨੂੰ ਇਹ ਹਜ਼ੂਰ ਦੇ ਸ਼ਬਦ ਦੀ ਕਮਾਈ ਨਾਲ ਪ੍ਰਤੀਤ ਹੋ ਜਾਂਦਾ ਹੈ ਇਹ ਸਵਾਂਗ ਲਾਹ ਦਿੰਦਾ ਹੈ ਫਿਰ ਪਤਾ ਲੱਗ ਜਾਂਦਾ ਹੈ ਮਨਾ ਹਜ਼ੂਰ ਤੋਂ ਬਿਨਾਂ ਕੁਝ ਹੀ ਨਹੀਂ ਕੁਝ ਨਹੀਂ ਹੈ ਬ੍ਰਹਮ ਦੀਸਾ ਜੋ ਵੀ ਦਿਸ ਰਿਹਾ ਹੈ ਸਭ ਬ੍ਰਹਮ ਹੀ ਹੈ ਹਾਂਜੀ ਇਨ ਮੈਂ ਕਛ ਸਾਚੋ ਨਹੀਂ ਇਹਨਾਂ ਵਿੱਚ ਕੁਝ ਵੀ ਸੱਚਾ ਨਹੀਂ ਹੈ ਜਿਸ ਤਰ੍ਹਾਂ ਭਗਤ ਫਰੀਦ ਜੀ ਇੱਕ ਦਿਨ ਬੈਠੇ ਹਨ ਮਾਪਿਆਂ ਨੂੰ ਯਾਦ ਕਰਦੇ ਹਨ ਫਰੀਦਾ ਕਿੱਥੇ ਤੈਡੇ ਮਾਪਿਆ ਜਿਨੀ ਤੂੰ ਜਣਿਓ ਹੈ ਕਹਿੰਦੇ ਹਨ ਫਰੀਦ ਜੀ ਤੇਰੇ ਮਾਪੇ ਕਿੱਥੇ ਚਲੇ ਗਏ ਹਨ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਹੈ ਫਿਰ ਕਹਿੰਦੇ ਹਨ ਤੈ ਪਾਸੋ ਉਹ ਲੱਦ ਗਏ ਤੂੰ ਅਜੇ ਨਾ ਪਤਿਣੋ ਹੈ ਕਹਿੰਦੇ ਹਨ ਹਜੇ ਵੀ ਨੀ ਤੂੰ ਪਤੀਜਿਆ ਇਹਨਾਂ ਹੱਥਾਂ ਦੇ ਨਾਲ ਦੇਖ ਫਰੀਦ ਉਹਨਾਂ ਨੂੰ ਨਾ ਪਾਇਆ ਹੈ ਹਜ਼ੂਰ ਫਰਮਾਉਂਦੇ ਹਨ ਨਾਨਕ ਬਿਨ ਭਗਵਾਨ ਦੇਖ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਸਭ ਨਾਸ਼ਵੰਤ ਹੈ ਪੰਜਾਂ ਤੱਤਾਂ ਦੀ ਦੇਹੀ ਹੈ ਤੱਤਾਂ ਵਿੱਚ ਤੱਤ ਰਲ ਜਾਣਗੇ ਪਵਣੈ ਮੈਂ ਪਵਣ ਸਮਾਇਆ ਹਵਾ ਵਿੱਚ ਹਵਾ ਰਲ ਜਾਏਗੀ ਹਜ਼ੂਰ ਕਹਿੰਦੇ ਹਨ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਸਭ ਕੁਝ ਹੀ ਅਸੱਤ ਹੈ ਹਜ਼ੂਰ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਜ਼ੂਰ ਨੇ ਕਿਰਪਾ ਕੀਤੀ ਹੈ ਐਸਾ ਗੁਰਸਿੱਖਾਂ ਨੂੰ ਉਪਦੇਸ਼ ਦਿੱਤਾ ਹੈ ਅਨੰਦਪੁਰ ਸਾਹਿਬ ਜੀਆਂ ਦੀ ਸੰਗਤਾਂ ਨੂੰ ਸੰਸਾਰ ਸੁਪਨੇ ਦੀ ਨਿਆਈ ਹੈ ਦੇਖ ਇਸ ਦੇ ਵਿੱਚ ਕੁਝ ਵੀ ਸੱਚ ਨਹੀਂ ਹੈ ਕੇਵਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਹੀ ਸੱਤ ਹਨ ਹਜ਼ੂਰ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸੇ ਮਹਾਰਾਜ ਜੀਆਂ ਦਾ ਜਸ ਗਾਉਂਦੇ ਹੋਏ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਸਰਬੱਤ ਸੰਗਤਾਂ ਬਖਸ਼ਣ ਯੋਗ ਹੋ ਬਖਸ਼ ਦੇਣਾ ਅਰਦਾਸ ਕਰਨੀ ਮਹਾਰਾਜ ਜੀ ਬਲ ਬੁੱਧ ਸਮਰੱਥਾ ਬਖਸ਼ਣ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ ਜਿਉਂ ਸੁਪਨਾ ਅਰਪੇਖਨਾ ਵੈਸੇ ਜਗ ਕੋ ਜਾਨਾ ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਨੌਵੇਂ ਪਾਤਸ਼ਾਹ ਧੰਨ